ਅਸਲਾਮ ਵਾਲੇਕਮ ਦੋਸਤੋ, ਤੁਸੀਂ ਵੇਖ ਰਹੇ ਹੋ ਨੀਲੀ ਬ੍ਰੈਂਡ ਟੀਵੀ ਅਤੇ ਮੈਂ ਤੁਹਾਡਾ ਮੇਜ਼ਬਾਨ ਸਜਾਦ ਅਖਤਰ। ਦੋਸਤੋ, ਸਭ ਤੋਂ ਪਹਿਲੇ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ ਔਰ ਨਾਲ ਹੀ ਲੱਗੇ ਬੈਲ ਆਈਕਨ ਦੇ ਬਟਨ ਕਰੋ ਪ੍ਰੈਸ, ਤਾਂ ਕਿ ਸਾਡੀ ਨਵੀਂ ਔਰ ਬਿਹਤਰੀਨ ਵੀਡੀਓ ਨੋਟੀਫਿਕੇਸ਼ਨ ਪਹੁੰਚੇ ਮੇਰੇ ਵੀਰਾਂ ਭਰਾਵਾਂ ਤੱਕ ਬਾਸਾਨੀ। ਔਰ ਵੀਡੀਓ ਵੇਖੋ ਸਭ ਤੋਂ ਪਹਿਲੇ ਜਿਹੜਾ ਮੇਰਾ ਕੈਮਰਾਮੈਨ ਸਾਹਿਬ ਮੱਝ ਦੀਆਂ ਤਸੱਲੀਆਂ ਕਰਾ ਰਹੇ ਨੇ, ਥੱਬਿਆਂ ਦੇ ਹਵਾ ਨੇ ਕਿ ਜਿਹਨੂੰ ਕਹਿੰਦੇ ਨੇ ਅਸਲ ਪਿਓਰ ਨੀਲੀ ਦੀ ਮੱਝ, ਹਰ ਇੱਕ ਚੀਜ਼ ਦੀਆਂ ਤਸੱਲੀਆਂ ਮੇਰੇ ਵੀਰਾਂ ਦੀ ਨਜ਼ਰ ਨੇ। ਚੌਖੜਾ ਬੜਾ ਸੋਹਣਾ ਲੱਗਿਆ ਪੂਰੀ ਲੋਕੇਸ਼ਨ 'ਤੇ, ਹਰ ਨੁੱਕਰ 'ਤੇ ਜਨਾਬ ਥਣ, ਬੜਾ ਲਾਟੂਆਂ ਵਰਗਾ ਮੁੱਠ ਪਰ ਬੜਾ ਸੋਹਣਾ ਥਣ ਹੈ ਜਨਾਬ, ਧੁੰਨੀ ਤੋਂ ਲੈ ਕੇ ਸਾਰ ਤੱਕ ਹਵਾਨਾ। ਮੇਰੇ ਵੀਰਾਂ ਦੀ ਨਜ਼ਰ ਹੈ, ਚੈੱਕ ਕਰ ਸਕਦੇ ਨੇ ਹਰ ਇੱਕ ਚੀਜ਼ ਦੀ ਤਸੱਲੀਆਂ ਗਰੰਟੀਆਂ। ਧੁੰਨੀ ਕੌੜੀ ਦਾ ਬਿਲਕੁਲ ਨਿਸ਼ਾਨ ਹੀ ਨਹੀਂ, ਮਾਸ਼ਾਅੱਲਾ ਮੱਝ ਵੇਖ ਸਕਦੇ ਹੋ ਪੂਰਾ ਵਜੂਦ ਇਸਦਾ, ਲੰਮੀ ਧੋਣ ਹੈ ਬਰੀਕ ਬੂਥੀ ਦੀ ਜਨਾਬ, ਅੱਗੋਂ ਨੀਵੀਂ ਅਤੇ ਪਿੱਛੋਂ ਉੱਚੀ, ਜਿਹਨੂੰ ਕਿ ਮੱਝ ਕਿਹਾ ਜਾਂਦਾ ਹੈ ਮਾਸ਼ਾਅੱਲਾ, ਕਿਉਂਕਿ ਦੁੱਧ ਦੀ ਨਹਿਰ ਹੈ ਇਨਸ਼ਾਅੱਲਾ। ਵੀਰਾਂ ਦੀ ਨਜ਼ਰ ਹੈ, ਪਹਿਲਾਂ ਛੋਟੀ ਹੈ, ਕਾਲੀਆਂ ਸ਼ਾਖਾਂ ਨੇ, ਮੱਥਾ ਸਫੇਦ ਹੈ, ਸਿੰਘ ਵੀਰਾਂ ਦੇ ਸਾਹਮਣੇ ਚੂਰ ਗੁੰਡੇ ਜਨਾਬ, ਕੰਨਾਂ ਦੇ ਵਿੱਚ ਗਿੱਠ ਗਿੱਠ ਪਸ਼ਮ ਹੈ, ਥੱਲੋਂ ਥੋੜ੍ਹੀ ਥੋੜ੍ਹੀ ਜਿਹੀ ਸਫੇਦ ਹੈ ਜਨਾਬ, ਹਰ ਇੱਕ ਚੀਜ਼ ਦੀਆਂ ਤਸੱਲੀਆਂ ਗਰੰਟੀਆਂ। ਚੈੱਕ ਕਰ ਸਕਦੇ ਹੋ ਜਨਾਬ, ਤੁੰਨੀ ਤੋਂ ਲੈ ਕੇ ਅਤੇ ਸਾਰ ਤੱਕ ਹਵਾਨਾ ਹੈ। ਸੂਹ ਦਾ ਡੋਡਾ ਮੋੜੀ ਖਲੋਤੀ ਹੈ, ਵੀਰਾਂ ਦੀ ਨਜ਼ਰ ਹੈ, ਹਰ ਇੱਕ ਚੀਜ਼ ਚੈੱਕ ਕਰ ਸਕਦੇ ਹੋ। ਥਣ ਮਾਸ਼ਾਅੱਲਾ ਹੀ ਲੱਗਿਆ ਜਿਵੇਂ ਪੀੜੀ ਦੇ ਪਾਵੇ ਹੁੰਦੇ ਨੇ, ਹਰ ਇੱਕ ਨੁੱਕਰ 'ਤੇ ਬੜੇ ਸੋਹਣੇ ਅਤੇ ਗਿੱਠ ਗਿੱਠ ਦੀ ਵਿਰਲ, ਜਿਹਨੂੰ ਕਿਹਾ ਜਾਂਦਾ ਅਸਲ ਥਣ, ਵੇਖੋ ਚੈੱਕ ਕਰ ਸਕਦੇ ਹੋ। ਪਹਿਲਾਂ ਝੋਟੀ ਹੈ ਜਨਾਬ, ਪੁੱਠਾ ਖੁੱਡਾ ਵੀਰਾਂ ਦੀ ਸਾਹਮਣੇ, ਮਾਸ਼ਾਅੱਲਾ ਵੇਲ ਮੱਝ ਦੀ ਵੇਖ ਸਕਦੇ ਹੋ, ਤਸੱਲੀਆਂ ਕਰ ਸਕਦੇ ਹੋ। ਇਹ ਕੱਢੀ ਦੀ ਮੱਝ ਹੈ, ਵੀਰਾਂ ਦੀ ਨਜ਼ਰ ਹੈ, ਮੰਜੇ ਜਿਹਦੀ ਚੌੜੀ ਇਸ ਦੀ ਕੰਡ ਹੈ, ਵੀਰਾਂ ਦੀ ਨਜ਼ਰ, ਹਰ ਇੱਕ ਚੀਜ਼ ਦੀ ਤਸੱਲੀਆਂ ਗਰੰਟੀਆਂ। ਚੈੱਕ ਕਰ ਸਕਦੇ ਹੋ, ਟੋਰਾ 'ਚ ਪੈ ਜਾਣ, ਤੁਰਦੀ ਫਿਰਦੀ ਵੀਰਾਂ ਨੂੰ ਵਹਾਵਾਂਗੇ। ਮਾਸ਼ਾਅੱਲਾ ਥੱਬਿਆਂ ਦੇ ਹਵਾਨੇ ਬਣਾਏ ਨੇ ਜਨਾਬ, ਤੁਰਦੀ ਫਿਰਦੀ ਵੀਰਾਂ ਨਜ਼ਰ, ਹਵਾਨਾ ਵੇਖ ਸਕਦੇ ਹੋ ਕਿ ਇਹੋ ਜਿਹੀਆਂ ਮੱਝਾਂ ਨੂੰ ਕਾਟ ਹੀ ਲੱਗੇ ਹੁੰਦੇ ਨੇ ਹਵਾਨੇ, ਵੀਰਾਂ ਦੀ ਨਜ਼ਰ ਹੈ। ਟੋਰ ਮਾਸ਼ਾਅੱਲਾ ਜਿਵੇਂ ਮੋਰਨੀ ਟੁਰਦੀ ਹੈ, ਵੀਰਾਂ ਦੀ ਨਜ਼ਰ, ਪਿਓਰ ਨੀਲੀ ਦਾ ਬ੍ਰੈਂਡ ਹੈ, ਤਸੱਲੀਆਂ ਕਰ ਸਕਦੇ ਹੋ। ਚੈੱਕ ਕਰੋ ਦੋਸਤੋ, ਥੱਬਿਆਂ ਦੇ ਹਵਾਨੇ, ਕਿ ਜਿਹਨੂੰ ਹਵਾਨਾ ਕਿਹਾ ਜਾਂਦਾ, ਜਿਹਨੂੰ ਕਿਹਾ ਜਾਂਦਾ ਵੀ ਇਹ ਦੁੱਧ ਦੀ ਨਹਿਰ ਬਾਸ਼ਾਅੱਲਾ ਇਨਸ਼ਾਅੱਲਾ ਬਣੇਗੀ, ਵੀਰਾਂ ਦੀ ਨਜ਼ਰ ਹੈ। ਅਤੇ ਥਣ ਵੇਖ ਸਕਦੇ ਹੋ, ਮੁੱਠ ਭਰ ਲਾਟੂਆਂ ਵਰਗਾ, ਚਾਰਾਂ ਨੁੱਕਰਾਂ 'ਤੇ ਜਨਾਬ, ਸੂਹ ਦਾ ਡੋਡਾ ਵੀ ਚੱਕਿਆ ਹੈ ਜਨਾਬ ਹਵਾਨੇ ਨਾਲ, ਚੁੰਨੀ ਤੋਂ ਲੈ ਕੇ ਸਾਰ ਤੱਕ ਹਵਾਨਾ ਹੈ। ਮਾਸ਼ਾਅੱਲਾ ਥੱਬਿਆਂ ਦੇ ਹਵਾਨੇ ਬਣਾਈ ਖਲੋਤੀ ਜਨਾਬ, ਵੀਰਾਂ ਦੀ ਨਜ਼ਰ ਹੈ, ਥਣ ਮਾਸ਼ਾਅੱਲਾ ਬੜਾ ਸੋਹਣਾ ਲੱਗਿਆ, ਬਾਰ ਬਾਰ ਚੈੱਕ ਕਰੋ, ਤੁਰਦੀ ਫਿਰਦੀ ਵੀਰਾਂ ਦੀ ਨਜ਼ਰ ਹੈ ਜਨਾਬ। ਉੱਥੇ ਬਹੁਣਾ ਨੂੰ ਪਹਿਲਾਂ ਇੱਥੇ ਹੀ ਆ ਜਾਓ, ਛਾੜਾ ਉੱਧਰ ਆ ਜਾਓ, ਬਰਾਬਰ ਆ ਜਾਓ ਇਹਦਾ। ਹਾਂਜੀ, ਅਸਲਾਮ ਵਾਲੇਕਮ ਭਾਈ ਜੀ। ਵਾਲੇਕਮ ਸਲਾਮ। ਮੱਝ ਜੀ ਕਿਨਵਾ ਸੁਭਾ ਜਨਾਬ? ਪਹਿਲੇ ਵਾਰ ਜੈਨਵਨ, ਪਹਿਲਾ ਵਾਰ ਹੈ ਨਾ, ਕਿਉਂਕਿ ਮਾਸ਼ਾਅੱਲਾ ਦੱਸ ਰਹੀ, ਥਣਾ ਤੋਂ ਵੀ ਦੱਸ ਰਹੀ, ਹਵਾਨਾ ਤੋਂ ਹਰ ਇੱਕ ਚੀਜ਼ ਤੋਂ ਜਨਾਬ ਨਜ਼ਰ ਆ ਰਹੀ ਹੈ ਕਿ ਮੱਝ ਪਹਿਲਣੇ। ਹਾਂਜੀ, ਥਣਾ ਦੇ ਕੋਈ ਗਣ ਮਰੋੜੀ ਫੁਆਰ ਛੱਟਾ, ਹਰ ਚੀਜ਼ ਦਾ ਕੋਈ ਵਾਧਾ ਘਾਟਾ ਨਹੀਂ। ਠੀਕ ਹੋ ਗਿਆ ਜਨਾਬ,
ਤੇ ਸੌਣ ਚ ਕਿੰਨੇ ਦਿਨ ਲੈਂਦੀ ਹੈ ਜਨਾਬ? ਦੋ ਚਾਰ ਦਿਨ ਲੈ ਜਾਏਗੀ। ਅੱਛਾ, ਦੋ ਚਾਰ ਦਿਨ ਲੈ ਜਾਏਗੀ ਇਨਸ਼ਾਅੱਲਾ। ਠੀਕ ਹੋ ਗਿਆ ਜਨਾਬ। ਇਹਦਾ ਜਿਹੜਾ ਕੋਈ ਪੱਕੇ ਜੇ ਪੈਸੇ, ਜਿਹੜਾ ਪਿਆਰ ਮੁਹੱਬਤ ਵਾਲਾ ਮੁੱਲ ਹੈ, ਕਿਉਂਕਿ ਦੁੱਧ ਤਾਂ ਨਸੀਬਾਂ ਦਾ, ਕਿਉਂਕਿ ਪਹਿਲਾਂ ਝੋਟੀ ਹੈ, ਲੇਕਿਨ ਹੈ ਪਿਓਰ ਨੀਲੀ ਦੀ, ਦੱਸਦੀ ਪਈ ਹੈ ਨਸਲ ਕਿ ਹੈ। ਮੈਂ ਕੋਈ ਆਮ ਮਾਜ ਨਹੀਂ ਕਿ ਅੱਲਾ ਦੇ ਕੋ ਨਾ, ਅਸਲ ਮਾਜ ਹੈ ਅਸਲ। ਜਨਾਬ ਨਜ਼ਰ ਆ ਰਹੀ, ਚੈੱਕ ਕਰ ਸਕਦੇ ਹੋ, ਅਸਲ ਮਾਜ ਕਿ ਜਿਹਨੂੰ ਕਿਹਾ ਜਾਂਦਾ ਹੈ। ਵੇਖੋ ਅੱਗੋਂ ਬਿਲਕੁਲ ਇੰਝ ਜਿਵੇਂ ਕੱਟੀ ਹੁੰਦੀ ਹੈ ਜੀ। ਜਨਾਬ ਇਹਦੇ ਪਿਆਰ ਮੁਹੱਬਤ ਵਾਲਾ ਮੁੱਲ ਦੱਸੋ ਜਿਹੜਾ ਆਪਾਂ ਲੈਣਾ। ਮੁੱਲ 7 ਲੱਖ ਰੁਪਈਆ ਦਾ। 7 ਲੱਖ ਮੁੱਲ ਕਰਦੇ ਪਏ ਹੋ ਤੇ ਆਪਾਂ ਉਹ ਦੱਸੋ ਜਿਹੜੇ ਆਪਾਂ ਪਿਆਰ ਮੁਹੱਬਤ ਵਾਲਾ ਪੈਸੇ ਲੈਣੇ ਨੇ। ਪੱਕੀਆਂ ਗੱਲਾਂ, ਕੋਈ ਇਹ ਨਹੀਂ ਵੀ ਦੋ ਛੱਡ ਦਿਆਂਗੇ, ਚਾਰ ਛੱਡ ਦਿਆਂਗੇ, ਪੰਜ ਛੱਡ ਦਿਆਂਗੇ, 6 ਲੱਖ ਦੀ ਮਾਈ ਦੇ ਦਿਆਂਗੇ, 6.5 ਫਾਈਨਲ ਫਾਈਨਲ ਮਾਈ, 100 ਵੀ ਨਹੀਂ ਕੱਟਦੀ। ਠੀਕ ਹੋ ਗਿਆ ਜਨਾਬ। ਨਹੀਂ 10 ਲੱਖ ਨਹੀਂ, 12 ਮੁੱਲ 10 ਵੀ ਕਰੀ ਜਾਂਦੇ ਆ, 12 ਵੀ ਕਰੀ ਜਾਂਦੇ, 12 13 ਨਹੀਂ ਨਹੀਂ ਮਾਸ਼ਾਅੱਲਾ ਤੇਰੀ ਬੜੀ ਸੋਹਣੀ ਮੱਝ ਹੈ। ਕੋਈ ਮੈਂ ਨਿੱਕੇ ਕਰਦੀ, ਮੈਂ ਕਿਸੇ ਪਾਸੇ ਵੱਖੀ ਨੀਵੀਂ ਉੱਚੀ ਕੋਈ ਨਹੀਂ ਜਨਾਬ, ਨਿੱਕੀ ਵੱਖੀ ਦੀ ਹੈ, ਮਾਸ਼ਾਅੱਲਾ ਬੜੀ ਸੋਹਣੀ ਮੱਝ ਹੈ। ਠੀਕ ਹੋ ਗਿਆ ਜਨਾਬ ਜੀ। ਦੋਸਤੋ ਮਾਲਕਾਂ ਦੀ ਡਿਮਾਂਡ 7 ਲੱਖ ਹੈ, ਫਾਈਨਲ ਡਿਮਾਂਡ 6.5 ਲੱਖ ਹੈ। ਮਜ਼ੀਦ ਅਗਰ ਕਿਸੇ ਵੀਰ ਭਰਾ ਨੂੰ ਪਸੰਦ ਆਉਂਦੀ ਹੈ, ਸਾਡੇ ਨਾਲ ਰਾਬਤਾ ਕਰ ਸਕਦਾ ਹੈ। ਸਾਡਾ ਰਾਬਤਾ ਨੰਬਰ 0304-5544-153। ਸਾਡਾ ਵਟਸਐਪ ਨੰਬਰ ਹੈ, ਕਾਲ ਨੰਬਰ ਹੈ। ਅਗਰ ਕਿਸੇ ਵੀਰ ਭਰਾ ਨੂੰ ਪਸੰਦ ਆਉਂਦੀ ਹੈ, ਅਗਰ ਕੋਈ ਮੌਕੇ 'ਤੇ ਆਉਣਾ ਚਾਹੁੰਦਾ ਹੈ, ਮੌਕੇ 'ਤੇ ਪਾਸ ਕਰਾਵਾਂਗੇ। ਸਾਡੀ ਲੋਕੇਸ਼ਨ ਜ਼ਿਲ੍ਹਾ ਪਾਕਪਤਨ, ਤਹਿਸੀਲ ਆਰਫ ਵਾਲਾ ਜਨਾਬ। ਸਾਡਾ ਰਾਬਤਾ ਨੰਬਰ ਇੱਕ ਵਾਰੀ ਫਿਰ ਦੱਸ ਦਿਓ, 0304-5544-153। ਵਟਸਐਪ ਨੰਬਰ, ਕਾਲ ਨੰਬਰ ਜਨਾਬ। ਇਸੇ ਤਰ੍ਹਾਂ ਆਪਣੇ ਵੀਰ ਨੂੰ ਦਿਓ ਇਜਾਜ਼ਤ, ਇੱਕ ਨਵੀਂ ਵੀਡੀਓ ਲੈ ਕੇ ਫਿਰ ਹਾਜ਼ਰ ਹੋਵਾਂਗੇ ਜੀ। ਅੱਲਾਹ ਹਾਫਿਜ਼।